ऑलराइट सो आज ਦੀ ਇਸ ਵੀਡੀਓ 'ਚ ਅਸੀਂ ਗੱਲ ਕਰਨ ਜਾ ਰਹੇ ਹਾਂ ਜੀ ਅਬਾਊਟ ਪੀਆਰ ਆਪਸ਼ਨ ਇਨ ਅਲਬਰਟਾ। ਹੁਣ ਜਿੱਦਾਂ ਕਿ ਆਪਾਂ ਨੂੰ ਰੀਸੈਂਟਲੀ ਕਾਫੀ ਗਰੋਇੰਗ ਟ੍ਰੈਂਡ ਦੇਖਣ ਨੂੰ ਮਿਲ ਰਿਹਾ ਦੈਟ ਐਵਰੀਬਡੀ ਇਜ਼ ਇੰਟਰਸਟਿਡ ਮੂਵਿੰਗ ਟੂ ਅਲਬਰਟਾ। ਹੁਣ ਇੱਥੇ ਮੂਵ ਹੋਣ ਦੇ ਵਿੱਚ ਸੈਟਲ ਡਾਊਨ ਹੋਣ ਦੇ ਵਿੱਚ ਕਾਫੀ ਇੱਕ ਮੇਜਰ ਪੁਆਇੰਟ ਆ ਜਾਂਦਾ ਉਹ ਆਉਂਦਾ ਤੁਹਾਡਾ ਇੱਥੇ ਪਰਮਨੈਂਟ ਰੈਜ਼ੀਡੈਂਸੀ। ਤੇ ਅਗਰ ਤੁਸੀਂ ਹਾਲੇ ਸਟੱਡੀ ਪਰਮਿਟ 'ਤੇ ਹੋ ਜਾਂ ਫਿਰ ਵਰਕ ਪਰਮਿਟ 'ਤੇ ਹੋ ਤੇ ਤੁਸੀਂ ਅਲਬਰਟਾ ਮੂਵ ਹੋਣ ਦਾ ਪਲਾਨ ਕਰ ਰਹੇ ਹੋ, ਸੋ ਬਿਫੋਰ ਯੂ ਮੂਵ ਯੂ ਸ਼ੁੱਡ ਕੰਸੀਡਰ ਆਲ ਦਾ ਲਾਈਕ ਪੀਆਰ ਓਪਰਚੁਨਿਟੀਜ਼। ਤੁਹਾਨੂੰ ਕੱਲ੍ਹ ਨੂੰ ਇੱਥੇ ਕਿ ਕਿਹੜੇ ਆਪਸ਼ਨਸ ਮਿਲਣ ਵਾਲੇ ਪੀਆਰ ਫਾਈਲ ਕਰਨ ਦੇ ਲਈ। ਤੇ ਅੱਜ ਦੀ ਇਸ ਵੀਡੀਓ 'ਚ ਅਸੀਂ ਉਹੀ ਸਾਰੇ ਸਟਰੀਮਸ ਵਗੈਰਾ ਗਿਣਾਂਗੇ ਕਿ ਕਿਹੜੇ ਆਪਸ਼ਨਸ ਹੈਗੇ ਆ ਐਂਡ ਕਿਹੜਾ ਆਪਸ਼ਨ ਤੁਹਾਡੇ ਲਈ ਇੱਕ ਸਹੀ ਆਪਸ਼ਨ ਹੋ ਸਕਦਾ ਹੈ। So without wasting much time, let's start the video. ਸੋ ਅਸੀਂ ਹੁਣ ਆ ਚੁੱਕੇ ਹਾਂ ਜੀ ਅਲਬਰਟਾ ਗਵਰਨਮੈਂਟ ਦੀ ਵੈਬਸਾਈਟ 'ਤੇ ਐਂਡ ਇੱਥੇ ਮੈਂ ਪੇਜ ਖੋਲ੍ਹਿਆ ਲਿਵ ਪਰਮਾਨੈਂਟਲੀ ਇਨ ਅਲਬਰਟਾ। ਹੁਣ ਇਸ ਵੈਬ ਪੇਜ 'ਤੇ ਸਾਨੂੰ ਅਲਬਰਟਾ ਦੇ ਆਫਰ ਕੀਤੇ ਸਾਰੇ ਦੇ ਸਾਰੇ ਇਮੀਗ੍ਰੇਸ਼ਨ ਪ੍ਰੋਗਰਾਮਸ ਮਿਲ ਜਾਂਦੇ ਨੇ ਐਂਡ ਜਿੰਨੀਆਂ ਸਟਰੀਮਸ ਆ ਸਾਰੀਆਂ ਦੋ ਕੈਟੇਗਰੀਜ਼ ਵਿੱਚ ਡਿਵਾਈਡਡ ਆ। ਇੱਕ ਹੈਗੀ ਸਟਰੀਮ ਫॉर ਵਰਕਰਸ ਜਿਹੜੀ ਹੈਗੀ ਇਕਨੋਮੀ ਕਲਾਸ ਲੋਕਾਂ ਲਈ ਜਸਟ ਲਾਈਕ ਯੂ ਐਂਡ ਮੀ, ਐਂਡ ਫਿਰ ਇੱਕ ਆਉਂਦੀ ਸਟਰੀਮ ਫॉर ਐਂਟਰਪ੍ਰੈਨਿਓਰਸ ਐਂਡ ਉਹ ਹੈਗੀ ਉਹਨਾਂ ਲਈ ਜਿਹੜੀ ਕਿ ਅਲਬਰਟਾ ਆ ਕੇ ਕੋਈ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਜਾਂ ਫਿਰ ਕੋਈ ਐਗਜ਼ਿਸਟਿੰਗ ਬਿਜ਼ਨਸ ਬਾਏ ਕਰਨਾ ਚਾਹੁੰਦੇ। ਅਤੇ ਮੈਂ ਇੱਥੇ ਹਰ ਇੱਕ ਸਟਰੀਮ ਨੂੰ ਲਾਈਕ 1 ਬਾਏ 1 ਗੋ ਥਰੂ ਕਰੂੰਗਾ ਤਾਂ ਕਿ ਤੁਹਾਨੂੰ ਪਤਾ ਚੱਲ ਜਾਏ ਕਿਹੜੀ ਸਟਰੀਮ ਦੀ ਓਵਰਵਿਊ ਐਂਡ ਐਲੀਜੀਬਿਲਿਟੀ ਰਿਕੁਆਇਰਮੈਂਟਸ ਕੀ ਆ, ਤਾਂ ਕਿ ਤੁਹਾਨੂੰ ਪਤਾ ਲੱਗੇ ਵੀ ਕਿਹੜੀ ਸਟਰੀਮ ਤੁਹਾਡੇ ਲਈ ਇੱਕ ਵਧੀਆ ਆਪਸ਼ਨ ਹੋ ਸਕਦੀ ਆ। ਸੋ ਪਹਿਲਾਂ ਤਾਂ ਆਪਣੇ ਇੱਥੇ ਆ ਜਾਂਦਾ ਜੀ ਅਲਬਰਟਾ ਓਪਰਚੁਨਿਟੀ ਸਟਰੀਮ। ਹੁਣ ਇਹ ਸਟਰੀਮ ਕਾਫੀ ਜ਼ਿਆਦਾ ਪੋਪੂਲਰ ਹੈ, ਆਮ ਸ਼ੋਰ ਤੁਸੀਂ ਸਾਰਿਆਂ ਨੇ ਨਾਮ ਸੁਣਿਆ ਹੋਣਾ ਐਂਡ ਇਹਦੀ ਐਲੀਜੀਬਿਲਿਟੀ ਰਿਕੁਆਇਰਮੈਂਟਸ ਹੈਗੀਆਂ ਵਾ ਜੀ। ਪਹਿਲਾਂ ਤਾਂ ਤੁਹਾਡੇ ਕੋਲ ਵੈਲਿਡ ਵਰਕ ਪਰਮਿਟ ਹੋਣਾ ਚਾਹੀਦਾ। ਹੁਣ ਮੋਸਟ ਆਫ ਦਾ ਵਰਕ ਪਰਮਿਟਸ ਇੱਥੇ ਐਕਸੈਪਟੇਬਲ ਆ, ਸੋ ਤੁਹਾਡੇ ਕੋਲ ਕਿਸੇ ਵੀ ਤਰੀਕੇ ਦਾ ਵਰਕ ਪਰਮਿਟ ਆ ਮੋਸਟ ਪ੍ਰੋਬਬਲੀ ਯੂ ਆਰ ਗੁੱਡ। ਬਟ ਹਾਂ ਇੱਥੇ ਇੱਕ ਐਕਸੈਪਸ਼ਨ ਜ਼ਰੂਰ ਹੈ ਕਿ ਇੱਥੇ ਰਿਫਿਊਜੀ ਕਲੇਮੈਂਟਸ ਇਸ ਸਟਰੀਮ ਦੇ ਵਿੱਚ ਅਪਲਾਈ ਨਹੀਂ ਕਰ ਸਕਦੇ ਐਂਡ ਟੈਂਪਰੇਰੀ ਰੈਜ਼ੀਡੈਂਟਸ ਲਿਵਿੰਗ ਔਰ ਵਰਕਿੰਗ ਇਨ ਅਨਦਰ ਪ੍ਰੋਵਿੰਸ। ਯਾਨੀ ਕਿ ਅਗਰ ਤੁਸੀਂ ਇਸ ਵੇਲੇ ਬ੍ਰਿਟਿਸ਼ ਕੋਲੰਬੀਆ ਹੋ ਜਾਂ ਫਿਰ ਤੁਸੀਂ ਓਨਟਾਰੀਓ ਜਾਂ ਕਿਤੇ ਵੀ ਹੋ ਅਦਰ ਦੈਨ ਅਲਬਰਟਾ, ਤੁਸੀਂ ਕਿਤੇ ਹੋਰ ਬਹਿ ਕੇ ਇੱਥੇ ਦੀ PNP ਇਸ ਸਟਰੀਮ ਦੇ ਅੰਦਰ ਅਪਲਾਈ ਨਹੀਂ ਕਰ ਸਕਦੇ। ਅਤੇ ਉਸ ਤੋਂ ਬਾਅਦ ਆ ਜਾਂਦੀ ਹੈ ਜੀ ਇੱਥੇ ਕਿ ਇਹਨਾਂ ਨੇ ਦੱਸਿਆ ਤੁਹਾਨੂੰ ਕਿਹੜੀ ਆਕੂਪੇਸ਼ਨ ਚਾਹੀਦੀ ਹੋਣੀ ਆ ਇਸ ਸਟਰੀਮ ਦੇ ਵਿੱਚ ਅਪਲਾਈ ਕਰਨ ਲਈ, ਕਿਹੜੀ ਤੁਹਾਡੇ ਕੋਲ ਪ੍ਰੋਫੈਸ਼ਨ ਅਗਰ ਤੁਸੀਂ ਕਿਹੜੇ ਵਿੱਚੋਂ ਕਿਹੜਾ ਐਕਸੈਪਟੇਬਲ ਆ। ਸੋ ਇੱਥੇ NOC AO BCD ਆਲਮੋਸਟ ਸਾਰੇ ਐਕਸੈਪਟੇਬਲ ਆ, ਬਟ ਹਾਂ ਇੱਥੇ ਉਹਨਾਂ ਨੇ ਇੱਕ ਇਨਐਲੀਜੀਬਲ ਆਕੂਪੇਸ਼ਨ ਦੀ ਲਿਸਟ ਜ਼ਰੂਰ ਦਿੱਤੀ ਹੈ ਜਿਹੜੀ ਕਿ ਟਾਈਟਲਸ ਇੰਨੇ ਜ਼ਿਆਦਾ ਕਾਮਨ ਨਹੀਂ ਹੈ। ਸੋ ਇਹਨਾਂ ਨੇ ਲਿਖਿਆ ਮਿਊਜ਼ੀਸ਼ੀਅਨਸ, ਐਕਟਰਸ, ਪੇਂਟਰਸ, ਮਤਲਬ ਇੱਦਾਂ ਦੇ ਬਹੁਤ ਸਾਰੇ ਅਲੱਗ ਦਿੱਤੇ ਹੋਏ ਆ, ਬਟ ਇਹ ਮੋਸਟ ਕਾਮਨ ਤਾਂ ਨਹੀਂ ਆ ਪ੍ਰੋਫੈਸ਼ਨ। ਸੋ ਮੋਸਟ ਪ੍ਰੋਬਬਲੀ ਯੂ ਆਰ ਗੁੱਡ ਵਿਦ ਦਿਸ, ਬਟ ਹਾਂ ਤੁਸੀਂ ਇੱਕ ਵਾਰੀ ਇਹਨੂੰ ਗੋ ਥਰੂ ਜ਼ਰੂਰ ਕਰ ਸਕਦੇ ਹੋ। ਐਂਡ ਉਸ ਤੋਂ ਬਾਅਦ ਆ ਜਾਂਦਾ ਤੁਹਾਡਾ ਵਰਕ ਪਰਮਿਟ ਦੇ ਰਿਲੇਟਡ ਇੱਕ ਰਿਕੁਆਇਰਮੈਂਟ, ਠੀਕ ਹੈ। ਅਤੇ ਰਿਕੁਆਇਰਮੈਂਟ ਹੈਗੀ ਹੈ ਕਿ ਅਗਰ ਤੁਹਾਡੇ ਕੋਲ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਆ ਜਿਹੜੀ ਕਿ ਮੋਸਟ ਆਫ ਯੂ ਗਾਇਜ਼ ਹੈਵ, ਅਤੇ ਤੁਹਾਡੀ ਜਿਹੜੀ ਜੋਬ ਆ ਉਹ ਤੁਹਾਡੀ ਪੜ੍ਹਾਈ ਦੇ ਰਿਲੇਟਡ ਹੋਣੀ ਚਾਹੀਦੀ। ਫੋਰ ਐਗਜ਼ਾਮਪਲ ਅਗਰ ਤੁਸੀਂ ਕੰਪਿਊਟਰ ਰਿਲੇਟਡ ਕੋਰਸ ਕੀਤਾ ਹੈ ਤਾਂ ਤੁਹਾਡੀ ਜੋਬ ਵੀ ਕੰਪਿਊਟਰ ਰਿਲੇਟਡ ਹੋਣੀ ਚਾਹੀਦੀ ਹੈ। ਲਾਈਕ ਅਗਰ ਤੁਸੀਂ IT ਦੇ ਰਿਲੇਟਡ ਕੁਛ ਵੀ ਕੀਤਾ ਵਾ ਨਾ, ਹੁਣ ਮੈਂ ਕੰਪਿਊਟਰ ਨੈਟਵਰਕਿੰਗ ਕੀਤਾ ਸੀ, ਤੁਸੀਂ ਕੰਪਿਊਟਰ ਪ੍ਰੋਗਰਾਮਿੰਗ ਕੀਤਾ ਹੋਵੇ, ਇੱਦਾਂ ਦਾ ਕੁਛ ਵੀ ਕੀਤਾ ਹੋਵੇ, ਤੁਸੀਂ ਉਸੇ ਰਿਲੇਟਡ ਫੀਲਡ ਦੇ ਵਿੱਚ ਜੋਬ ਲੈਣੀ ਆ। ਇੱਦਾਂ ਨਹੀਂ ਆ ਵੀ ਤੁਸੀਂ IT 'ਚ ਪੜ੍ਹ ਕੇ ਮੁੜ ਕੇ ਹੋਟਲ ਮੈਨੇਜਮੈਂਟ ਦੀ ਜੋਬ ਕਰ ਰਹੇ ਹੋ ਐਂਡ ਤੁਸੀਂ ਉਹ ਮੇਰਾ ਤਾਂ ਐਕਸਪੀਰੀਅੰਸ ਹੋ ਗਿਆ ਪੂਰਾ ਜੀ ਚਲੋ ਆਪਾਂ ਫਾਈਲ ਲਗਾਈਏ, ਦੈਟ ਇਜ਼ ਨੋਟ ਗੋਇੰਗ ਟੂ ਹੈਪਨ। ਐਂਡ ਵਨ ਮੋਰ ਥਿੰਗ, ਇਸ ਸਟਰੀਮ ਦੇ ਵਿੱਚ ਕਿਤੇ ਵੀ ਆਪਾਂ ਵਰਕ ਪਰਮਿਟ ਦੀ ਰਿਕੁਆਇਰਮੈਂਟਸ ਪੜ੍ਹੀਏ ਜਾਂ ਫਿਰ ਐਜੂਕੇਸ਼ਨ ਰਿਕੁਆਇਰਮੈਂਟ, ਉਹਨਾਂ ਨੇ ਮੈਂਸ਼ਨ ਕੀਤਾ ਅਲਬਰਟਾ ਗ੍ਰੈਜੂਏਟਸ। ਸੋ ਇਹਦਾ ਮਤਲਬ ਇਹ ਹੈ ਕਿ ਅਗਰ ਤੁਸੀਂ ਦੂਸਰੀ ਪ੍ਰੋਵਿੰਸ ਦੇ ਵਿੱਚੋਂ ਪੜ੍ਹਾਈ ਕੀਤੀ ਹੈ ਤਾਂ ਤੁਸੀਂ ਇਸ ਸਟਰੀਮ ਦੇ ਵਿੱਚ ਫਾਈਲ ਨਹੀਂ ਲਗਾ ਸਕਦੇ, ਬਟ ਹਾਂ ਅੱਗੇ ਬਹੁਤ ਸਾਰੀਆਂ ਸਟਰੀਮਸ ਆਉਣਗੀਆਂ ਜਿੱਥੇ ਤੁਸੀਂ ਫਾਈਲ ਲਗਾ ਸਕਦੇ ਹੋ। ਸੋ ਉਹਦੇ ਬਾਰੇ ਆਪਾਂ ਛੇਤੀ ਗੱਲ ਕਰਦੇ ਹਾਂ। ਅਤੇ ਫਿਰ ਇਹਨਾਂ ਨੇ ਲੈਂਗੁਏਜ ਰਿਕੁਆਇਰਮੈਂਟਸ ਦਿੱਤੀਆਂ ਜਿਹੜੀ ਕਿ CLB 5 ਅਗਰ ਤੁਸੀਂ NOC OAB ਦੇ ਵਿੱਚੋਂ, ਜਿਹੜੀ ਕਿ ਟੌਪ 3 ਲੈਵਲਸ ਹੋ ਗਏ, ਠੀਕ ਹੈ, ਕਲਾਸ ਕਿਹੜੀ ਜੋਬਸ ਕਿੱਥੇ ਫੋਲ ਕਰਦੀ ਆ, ਐਂਡ CLB 4 ਅਗਰ ਤੁਹਾਡੀ CD ਦੀ ਜੋਬ ਆ, ਜਿਹੜਾ ਕਿ ਬਹੁਤ ਹੀ ਕਾਮਨ ਜਿਹੀ ਰਿਕੁਆਇਰਮੈਂਟਸ ਆ, ਨਥਿੰਗ ਲਾਈਕ ਕੁਛ ਇੱਦਾਂ ਦਾ ਖਾਸ ਨਹੀਂ ਹੈਗਾ, ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ। ਫਿਰ ਐਜੂਕੇਸ਼ਨ ਰਿਕੁਆਇਰਮੈਂਟ ਦੇ ਵਿੱਚ ਮੋਸਟ ਆਫ ਦਾ ਜਿਹੜੇ ਆਪਾਂ ਡਿਗਰੀ ਡਿਪਲੋਮਾ ਪ੍ਰੋਗਰਾਮਸ ਕਰਕੇ ਆਉਂਦੇ ਹਾਂ ਉਹ ਐਕਸੈਪਟੇਬਲ ਆ, ਬਟ ਹਾਂ ਅਗਰ ਤੁਹਾਨੂੰ ਲੱਗਦਾ ਤੁਹਾਡਾ ਇੱਦਾਂ ਦਾ ਪ੍ਰੋਗਰਾਮ ਇੱਦਾਂ ਦਾ ਕਾਲਜ ਰਿਹਾ ਵਾ ਜਿੱਥੇ ਹੋ ਸਕਦਾ ਤੁਹਾਨੂੰ ਡਾਊਟ ਕਿ ਐਕਸੈਪਟੇਬਲ ਹੋਊਗਾ ਨਹੀਂ ਹੋਊਗਾ, ਤੁਸੀਂ ਡੈਫੀਨੇਟਲੀ ਇਹਨਾਂ ਦੀ ਵੈਬਸਾਈਟ 'ਤੇ ਜਾ ਕਰ ਸਕਦੇ ਹੋ, ਲਿੰਕ ਤੁਹਾਨੂੰ ਥੱਲੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਏਗਾ। ਐਂਡ ਵਰਕ ਐਕਸਪੀਰੀਅੰਸ ਦੀ ਗੱਲ ਕੀਤੀ ਜਾਵੇ ਤਾਂ ਇਸ ਸਟਰੀਮ ਦੇ ਵਿੱਚ ਤੁਹਾਨੂੰ ਸਿਰਫ 6 ਮੰਥਸ ਦਾ ਵਰਕ ਐਕਸਪੀਰੀਅੰਸ ਚਾਹੀਦਾ ਐਂਡ ਉਹ ਵਰਕ ਐਕਸਪੀਰੀਅੰਸ ਓਬਵੀਅਸਲੀ ਤੁਹਾਡੀ ਪੜ੍ਹਾਈ ਦੇ ਰਿਲੇਟਡ ਜੋਬ ਦੇ ਵਿੱਚ ਹੀ ਹੋਣਾ ਚਾਹੀਦਾ। ਤੁਸੀਂ 6 ਮਹੀਨੇ ਕੰਮ ਕੀਤਾ ਐਂਡ ਦੈਨ ਤੁਸੀਂ ਫਾਈਲ ਕਰ ਦਿੱਤੀ, ਦੈਟਸ ਇਟ। ਕਾਫੀ ਵਰਕ ਐਕਸਪੀਰੀਅੰਸ ਦੇ ਨਾਮ 'ਤੇ ਕਾਫੀ ਛੋਟੀ ਰਿਕੁਆਇਰਮੈਂਟ ਆ ਜਿਹੜੀ ਕਿ ਤੁਸੀਂ ਈਜ਼ੀਲੀ ਪੂਰੀ ਕਰ ਸਕਦੇ ਹੋ। ਜਸਟ ਇਨ ਕੇਸ ਹੁਣ ਜੋਬ ਲੱਭਣ ਨੂੰ ਵੀ ਟਾਈਮ ਲੱਗ ਜਾਵੇ ਤਾਂ ਵੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਅਗਲੀ ਸਟਰੀਮ ਆ ਜਾਂਦੀ ਸਾਡੇ ਕੋਲ ਜੀ ਅਲਬਰਟਾ ਐਕਸਪ੍ਰੈਸ ਐਂਟਰੀ ਸਟਰੀਮ, ਜਿਹੜੀ ਕਿ ਕਾਫੀ ਜ਼ਿਆਦਾ ਈਜ਼ੀ ਹੈ ਸਟਰੀਮ ਦੇ ਮੁਕਾਬਲੇ, ਓਪਰਚੁਨਿਟੀ ਸਟਰੀਮ ਦੇ ਮੁਕਾਬਲੇ, ਕਿਉਂਕਿ ਇੱਥੇ ਬਹੁਤ ਸਾਰੇ ਲੋਕ ਅਪਲਾਈ ਕਰ ਸਕਦੇ, ਸਿਰਫ ਅਲਬਰਟਾ ਦਾ ਗ੍ਰੈਜੂਏਟ ਹੋਣਾ ਜ਼ਰੂਰੀ ਨਹੀਂ ਹੈ ਇੱਥੇ। ਸੋ ਇਸ ਸਟਰੀਮ ਦੀ ਪਹਿਲੀ ਰਿਕੁਆਇਰਮੈਂਟ ਤਾਂ ਜੀ ਇਹੀ ਹੈ। ਪਹਿਲਾਂ ਤਾਂ ਇਹ ਦੱਸ ਦੇਣਾ ਇਹ ਸਟਰੀਮ ਦੋ ਦੇ ਵਿੱਚ ਡਿਵਾਈਡਡ ਹੈ, ਇੱਕ ਹੈਗੀ ਜਨਰਲ ਐਕਸਪ੍ਰੈਸ ਐਂਟਰੀ ਸਟਰੀਮ ਅਤੇ ਜਿਹੜੀ ਕਿ ਸ਼ੁਰੂ ਤੋਂ ਚੱਲਦੀ ਆ ਰਹੀ ਐਂਡ ਫਿਰ ਰੀਸੈਂਟਲੀ ਇਸੇ ਸਟਰੀਮ ਦੇ ਅੰਦਰ ਕੀਤਾ ਗਿਆ ਸੀ ਇੰਟਰੋਡਿਊਸ ਟੈਕ ਪਾਥਵੇ, ਅਤੇ ਮੈਂ ਦੋਨਾਂ ਦੀ ਗੱਲ ਕਰ ਲੂੰਗਾ ਇੱਥੇ। ਅਤੇ ਐਕਸਪ੍ਰੈਸ ਐਂਟਰੀ ਸਟਰੀਮ ਦਾ ਸੀਨ ਇਹੀ ਹੈ ਵੀ ਤੁਸੀਂ ਪਹਿਲਾਂ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਬਣਾਈ ਹੋਵੇ ਐਂਡ ਤੁਸੀਂ ਉੱਥੇ ਅਲਬਰਟਾ ਵਿੱਚ ਮੂਵ ਹੋਣ ਦਾ ਇੰਟਰਸਟ ਦਿਖਾਇਆ ਹੋਵੇ। ਉਹ ਕਿੱਦਾਂ ਦਿਖਾਇਆ ਜਾਂਦਾ, ਜਦੋਂ ਤੁਹਾਡਾ
ਐਕਸਪ੍ਰੈਸ ਐਂਟਰੀ ਦੀ ਰਿਕੁਆਇਰਮੈਂਟਸ ਪੂਰੀਆਂ ਹੋ ਜਾਂਦੀਆਂ ਤੁਸੀਂ ਉੱਥੇ ਫਾਈਲ ਆਪਣੀ ਮਤਲਬ ਪ੍ਰੋਫਾਈਲ ਬਣਾਉਂਦੇ ਹੋ ਉੱਥੇ ਤੁਹਾਨੂੰ ਪੁੱਛਦੇ ਵੀ ਤੁਸੀਂ ਕਿਹੜੀ ਪ੍ਰੋਵਿੰਸ ਦੇ ਵਿੱਚ ਸੈਟਲ ਹੋਣ ਲਈ ਇੰਟਰਸਟਿਡ ਹੋ ਉੱਥੇ ਅਸੀਂ ਅਲਬਰਟਾ ਸਿਲੈਕਟ ਕਰ ਦੇਣਾ ਐਂਡ ਦੈਟਸ ਇਟ ਫਿਰ ਉਹ ਕਹਿੰਦੇ ਵੀ ਤੁਸੀਂ ਪ੍ਰੋਫਾਈਲ ਬਣਾ ਲਈ ਤੁਹਾਡਾ ਇੰਟਰਸਟ ਹੈਗਾ ਅਲਬਰਟਾ ਮੂਵ ਹੋਣ ਦੇ ਵਿੱਚ ਤੁਹਾਡਾ ਮਿਨੀਮਮ 300 CRS ਆ ਜਿਹੜਾ ਕਿ ਆਈ ਬਿਲੀਵ ਹਰ ਕਿਸੇ ਦਾ ਹੁੰਦਾ ਵਾ ਅਗਰ ਤੁਸੀਂ ਕੈਨੇਡਾ ਦੇ ਵਿੱਚ ਪੜ੍ਹਾਈ ਕੀਤੀ ਆ ਦੈਨ ਡੈਫੀਨੇਟਲੀ ਯੂ ਹੈਵ 300 CRS ਸੋ ਤੁਹਾਨੂੰ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਬਟ ਹਾਂ ਇੱਥੇ ਦਿੱਤੇ ਹੈਗੇ ਕਿ ਕਿਹੜੇ ਫੈਕਟਰ ਤੁਹਾਡਾ ਇਨਕਰੀਜ਼ ਕਰਦੇ ਚਾਂਸ ਹੁਣ ਅਗਰ ਤੁਸੀਂ ਅਲਬਰਟਾ ਦੇ ਵਿੱਚ PR ਲੈਣੀ ਚਾਹੁੰਦੇ ਹੋ ਤੁਸੀਂ ਇਸ ਸਟਰੀਮ ਦੇ ਰਾਹੀਂ ਕਿਤੇ ਹੋਰ ਬੈਠੇ ਵੀ ਫਾਈਲ ਕਰ ਸਕਦੇ ਬਟ ਤੁਹਾਡੇ ਚਾਂਸਸ ਇਸ ਕਰਕੇ ਇਨਕਰੀਜ਼ ਹੋਣਗੇ ਅਗਰ ਤੁਹਾਡੇ ਕੋਲ ਅਲਬਰਟਾ ਦਾ ਜੌਬ ਆਫਰ ਹੋਵੇ ਜਾਂ ਫਿਰ ਤੁਸੀਂ ਕੈਨੇਡੀਅਨ ਪੜ੍ਹਾਈ ਕੀਤੀ ਹੋਵੇ ਜਿਹੜੀ ਤੁਸੀਂ ਸਾਰਿਆਂ ਨੇ ਕੀਤੀ ਆ ਜਾਂ ਫਿਰ ਤੁਹਾਡਾ ਕੋਈ ਇੱਥੇ ਬਲੱਡ ਰਿਲੇਟਿਵ ਪਰਮਨੈਂਟ ਰੈਜ਼ੀਡੈਂਟ ਜਾਂ ਫਿਰ ਕੋਈ ਸਿਟੀਜ਼ਨ ਆ ਜਿਹੜਾ ਅਲਬਰਟਾ 'ਚ ਰਹਿੰਦਾ ਹੋਵੇ ਸੋ ਆ ਸਾਰੀਆਂ ਰਿਕੁਆਇਰਮੈਂਟਸ ਦਿੱਤੀਆਂ ਗਈਆਂ ਜਿਹੜੀ ਤੁਸੀਂ ਚੈੱਕ ਕਰ ਸਕਦੇ ਹੋ ਬਟ ਆਈ ਬਿਲੀਵ ਅਗਰ ਤੁਹਾਡੇ ਕੋਲ ਤੁਸੀਂ ਡੈਫੀਨੇਟਲੀ ਕੈਨੇਡਾ ਦੇ ਵਿੱਚ ਪੜ੍ਹਾਈ ਕੀਤੀ ਹੈ ਤਾਂ ਹੀ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਐਂਡ ਅਲਬਰਟਾ ਦਾ ਜੌਬ ਆਫਰ ਲੈਣਾ ਇੰਨਾ ਮੁਸ਼ਕਿਲ ਨਹੀਂ ਹੋਣਾ ਕਿਸੇ ਵੀ ਤਰੀਕੇ ਦਾ ਜੌਬ ਆਫਰ ਲੈ ਲਓ ਐਂਡ ਦੈਟ ਸ਼ੁੱਡ ਬੀ ਗੁੱਡ I mean ਫੁੱਲ ਟਾਈਮ ਪਰਮਾਨੈਂਟ ਜੌਬ ਪੋਜੀਸ਼ਨ ਠੀਕ ਹੈ ਜੀ ਠੀਕ ਠਾਕ ਜੀ ਇੱਦਾਂ ਨਹੀਂ ਕਿ ਤੁਸੀਂ ਬਿਲਕੁਲ ਹੀ ਮਤਲਬ ਕੁਝ ਹੋਰ ਲੈ ਲਓ ਜਿਹੜਾ ਕੱਲ੍ਹ ਨੂੰ ਰਿਕੁਆਇਰਮੈਂਟਸ ਨੂੰ ਮੀਟ ਕਰੇ ਠੀਕ ਆ ਉਹ ਤੁਹਾਨੂੰ ਇੱਕ ਵਾਰੀ ਚੈੱਕ ਕਰਨਾ ਪੈਣਾ ਆ ਐਂਡ ਟੈਕ ਪਾਥਵੇ ਦੀ ਗੱਲ ਕਰ ਲਈ ਜਾਵੇ ਤਾਂ ਟੈਕ ਪਾਥਵੇ ਕਾਫੀ ਜ਼ਿਆਦਾ ਸਿਮਿਲਰ ਆ ਜਨਰਲ ਸਟਰੀਮ ਦੇ ਮੁਕਾਬਲੇ ਠੀਕ ਹੈ ਕਿ ਤੁਹਾਡੀ ਇੱਥੇ ਵੀ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਬਣੀ ਹੋਣੀ ਚਾਹੀਦੀ ਹੈ ਤੁਸੀਂ ਆਪਣਾ ਇੰਟਰਸਟ ਸ਼ੋ ਕੀਤਾ ਹੋਣਾ ਜਦੋਂ ਤੁਸੀਂ ਅਲਬਰਟਾ ਸੈਟਲ ਡਾਊਨ ਹੋਣ ਦੇ ਵਿੱਚ ਇੰਟਰਸਟਿਡ ਹੋ ਬਟ ਇੱਥੇ ਡਿਫਰੈਂਸ ਇਹ ਹੈ ਕਿ ਤੁਹਾਡਾ ਜਿਹੜਾ ਵਰਕ ਐਕਸਪੀਰੀਅੰਸ ਹੈ ਨਾ ਉਹ ਟੈਕਨੀਕਲ ਜੌਬ ਦੇ ਵਿੱਚ ਹੋਣਾ ਚਾਹੀਦਾ ਕਿਹੜੀ ਟੈਕਨੀਕਲ ਜੌਬ ਇਹਨਾਂ ਨੇ ਕਾਫੀ ਲੰਬੀ ਲਿਸਟ ਦਿੱਤੀ ਹੋਈ ਹੈ ਕਿਹੜੇ ਰੂਲਸ ਜਿਹੜੀ ਕਿ ਇਹਨਾਂ ਦੇ ਹਿਸਾਬ ਨਾਲ ਐਲੀਜੀਬਲ ਨੇ ਐਂਡ ਅਗਰ ਤੁਹਾਡੇ ਕੋਲ ਕਿਸੇ ਟੈਕਨੀਕਲ ਪੋਜੀਸ਼ਨ ਦਾ ਐਕਸਪੀਰੀਅੰਸ ਆ ਐਂਡ ਐਟ ਦ ਸੇਮ ਟਾਈਮ ਤੁਹਾਡੇ ਕੋਲ ਅਲਬਰਟਾ ਦਾ ਜੌਬ ਆਫਰ ਵੀ ਹੈ ਸਿਮਿਲਰ ਰੂਲ ਦਾ ਜਾਂ ਫਿਰ ਤੁਸੀਂ ਆਲਰੇਡੀ ਅਲਬਰਟਾ ਵਿੱਚ ਆ ਕੇ ਸਿਮਿਲਰ ਰੂਲ 'ਤੇ ਕੰਮ ਕਰ ਰਹੇ ਹੋ ਦੈਨ ਡੈਫੀਨੇਟਲੀ ਤੁਸੀਂ ਇਸ ਸਟਰੀਮ ਦੇ ਲਈ ਐਲੀਜੀਬਲ ਹੋ ਅਤੇ ਬਸ ਤੁਸੀਂ ਕਰਨਾ ਕੀ ਹੈ ਇੱਕ ਵੈਬ ਫਾਰਮ ਹੁੰਦਾ ਉਹਨੇ ਤੁਸੀਂ ਉਹ ਜਾ ਕੇ ਭਰ ਦੇਣਾ ਆਪਣੀ ਡਿਟੇਲਸ ਭੇਜ ਦੇਣੀਆਂ ਇਹਨਾਂ ਨੂੰ ਕਿ ਬਈ ਮੈਂ ਐਕਸਪ੍ਰੈਸ ਐਂਟਰੀ ਪ੍ਰੋਫਾਈਲ ਬਣਾਈ ਆ ਐਂਡ ਮੈਂ ਇਸ ਕੰਪਨੀ ਦਾ ਮੇਰੇ ਕੋਲ ਆਹ ਰੋਲ ਦਾ ਜੌਬ ਆਫਰ ਆ ਜਾਂ ਫਿਰ ਮੈਂ ਇੱਥੇ ਕੰਮ ਕਰ ਰਿਹਾ ਐਂਡ ਉਹਨਾਂ ਨੇ ਤੁਹਾਨੂੰ ਰੀਚ ਆਊਟ ਕਰਨਾ ਐਂਡ ਇਹ ਪ੍ਰੋਸੈਸ ਦਾ ਫਾਇਦਾ ਹੈ ਕਿ ਥੋੜ੍ਹੀ ਫਾਸਟ ਆ ਐਜ਼ ਕੰਪੇਅਰ ਟੂ ਜਨਰਲ ਸਟਰੀਮ ਇੱਥੇ ਤੁਹਾਡੀ ਵਾਰੀ ਆਉਣ ਦੇ ਚਾਂਸਿਸ ਐਂਡ ਪ੍ਰੋਸੈਸਿੰਗ ਟਾਈਮ ਘੱਟ ਆ ਅਤੇ ਆਈ ਮੀਨ ਚਾਂਸਿਸ ਜ਼ਿਆਦਾ ਆ ਬਟ ਪ੍ਰੋਸੈਸਿੰਗ ਟਾਈਮ ਘੱਟ ਆ ਸੋ ਇਹ ਤੁਹਾਡੇ ਲਈ ਬੈਨੀਫੀਸ਼ੀਅਲ ਹੋਏਗਾ ਬਟ ਇਹ ਸਿਰਫ ਟੈਕਨੀਕਲ ਪੋਜੀਸ਼ਨਸ ਦੇ ਲਈ ਹੀ ਆ ਐਂਡ ਫਿਰ ਅਗਲੀ ਆ ਜਾਂਦੀ ਆਪਣੇ ਕੋਲ ਰੂਰਲ ਰੀਨਿਊਅਲ ਸਟਰੀਮ ਹੁਣ ਇਹ ਸਟਰੀਮ ਕੰਪੈਰੇਟਿਵਲੀ ਸਭ ਤੋਂ ਈਜ਼ੀ ਆ ਲੇਕਿਨ ਇਸ ਸਟਰੀਮ ਦੇ ਵਿੱਚ ਬਹੁਤ ਘੱਟ ਹੀ ਲੋਕ ਸ਼ਾਇਦ ਜਾਣਾ ਪਸੰਦ ਕਰਨ ਕਿਉਂਕਿ ਲਾਈਕ ਇਹਦੇ ਨਾਮ ਦੇ ਵਾਂਗ ਇਹ ਰੂਰਲ ਕਮਿਊਨਿਟੀਜ਼ ਦੇ ਲਈ ਆ ਹੁਣ ਰੂਰਲ ਕਮਿਊਨਿਟੀ ਜਿਵੇਂ ਆਪਣੇ ਓਨਟਾਰੀਓ 'ਚ ਆਉਂਦੀ ਹੈ ਜੀ ਟਿਮਨ ਸਡਬਰੀ ਅਗਰ ਤੁਹਾਨੂੰ ਨਹੀਂ ਪਤਾ ਉਹ ਉਹਨਾਂ ਦੇ ਕਮਿਊਨਿਟੀਜ਼ ਦਾ ਵੀ ਆਪਣਾ PNP ਪ੍ਰੋਗਰਾਮ ਚੱਲ ਰਿਹਾ ਹੁੰਦਾ ਅਤੇ ਉਹ ਡਿਫਰੈਂਟ ਹੁੰਦਾ ਪੂਰੇ ਓਨਟਾਰੀਓ ਦੇ ਮੁਕਾਬਲੇ ਐਂਡ ਇੱਥੇ ਵੀ ਇੱਦਾਂ ਹੀ ਹੈ ਕਿ ਅਲਬਰਟਾ ਦੇ PNP ਪ੍ਰੋਗਰਾਮ ਤਾਂ ਹੈਗੇ ਆ ਬਟ ਇਹ ਸਟਰੀਮਸ ਦੇ ਆਪਣੇ PNP ਪ੍ਰੋਗਰਾਮਸ ਆ ਯਾਨੀ ਕਿ ਅਗਰ ਤੁਸੀਂ ਇੱਥੇ ਦੋ ਤਰੀਕੇ ਦੇ ਤੁਸੀਂ ਐਲੀਜੀਬਲ ਹੋ ਸਕਦੇ ਹੋ ਇੱਕ ਤਾਂ ਹੈ ਵੀ ਤੁਸੀਂ ਕਿਤੇ ਵੀ ਆਪਣੀ ਪੜ੍ਹਾਈ ਕੀਤੀ ਕੈਨੇਡਾ ਦੇ ਵਿੱਚ ਐਂਡ ਤੁਸੀਂ ਇਸ ਕਮਿਊਨਿਟੀ ਵਿੱਚ ਸਪੈਸੀਫਿਕ ਕਮਿਊਨਿਟੀਜ਼ ਦੇ ਵਿੱਚ ਚਲੇ ਜਾਂਦੇ ਹੋ ਜਿੱਥੇ ਇੱਥੇ ਪ੍ਰੋਗਰਾਮ ਚੱਲਦੇ ਪਏ ਤੁਸੀਂ ਉੱਥੇ ਆ ਕੇ 1 ਸਾਲ ਦਾ ਵਰਕ ਐਕਸਪੀਰੀਅੰਸ ਲੈ ਲੈਂਦੇ ਹੋ ਆਲਮੋਸਟ ਕਿਸੇ ਵੀ ਆਕੂਪੇਸ਼ਨ ਦੇ ਵਿੱਚ ਐਕਸੈਪਟ ਦੈਟ ਇਨਐਲੀਜੀਬਲ ਆਕੂਪੇਸ਼ਨ ਲਿਸਟ ਜਿਹੜੀ ਕਿ ਅਲਬਰਟਾ ਨੇ ਰੱਖੀ ਹੋਈ ਆਪਣੀ ਹਰ ਇੱਕ ਸਟਰੀਮ ਦੇ ਲਈ ਅਤੇ ਤੁਸੀਂ ਉਹ 'ਚ 1 ਸਾਲ ਦਾ ਐਕਸਪੀਰੀਅੰਸ ਪੂਰਾ ਕਰਦੇ ਹੋ ਐਂਡ ਦੈਟਸ ਇਟ ਫਿਰ ਤੁਸੀਂ ਲੈਟਰ ਆਫ ਇੰਡੋਰਸਮੈਂਟ ਲੈ ਲੈਂਦੇ ਹੋ ਐਂਡ ਤੁਹਾਡਾ ਕੰਮ ਸੈੱਟ ਹੋ ਜਾਂਦਾ ਬਟ ਅਗਰ ਤੁਸੀਂ ਕਿਤੇ ਹੋਰ ਪੜ੍ਹਾਈ ਨਹੀਂ ਕੀਤੀ ਤੁਸੀਂ ਹਾਲੇ ਇੰਡੀਆ ਹੋ ਤੁਸੀਂ ਸਿੱਧੇ ਇਸ ਕਮਿਊਨਿਟੀ ਵਿੱਚ ਆਉਂਦੇ ਹੋ ਤੁਸੀਂ ਆਪਣੀ ਪੜ੍ਹਾਈ ਖਤਮ ਕਰਦੇ ਹੋ ਜੌਬ ਆਫਰ ਲੈਂਦੇ ਹੋ ਡਨ ਤੁਸੀਂ ਫਾਈਲ ਕਰ ਦਿੰਦੇ ਹੋ ਅਤੇ ਇਹਦੀ ਰਿਕੁਆਇਰਮੈਂਟਸ ਕਾਫੀ ਜ਼ਿਆਦਾ ਸਿੰਪਲ ਐਂਡ ਸਟ੍ਰੇਟ ਫਾਰਵਰਡ ਆ ਕੋਈ ਇਹਨਾਂ ਨੇ ਬਹੁਤ ਜ਼ਿਆਦਾ ਕੰਪਲੀਕੇਸ਼ਨਸ ਨਹੀਂ ਰੱਖੀਆਂ ਸੋ ਇਹ ਚੀਜ਼ ਇਹਦੇ ਵਿੱਚ ਵਧੀਆ ਐਂਡ ਉਸ ਤੋਂ ਬਾਅਦ ਤਾਂ ਫਿਰ ਆਪਣੀਆਂ ਇਹਦੇ ਦੀ ਸਟਰੀਮਸ ਐਂਟਰਪ੍ਰੈਨਰਸ ਵਾਲੀ ਗ੍ਰੈਜੂਏਟ ਐਂਟਰਪ੍ਰੈਨਰ ਸਟਰੀਮ ਦੇ ਵਿੱਚ ਕੀ ਹੁੰਦਾ ਵੀ ਜਿਹੜੇ ਵੀ ਇੰਟਰਨੈਸ਼ਨਲ ਗ੍ਰੈਜੂਏਟਸ ਆ ਜਿਹਨਾਂ ਨੇ ਕੈਨੇਡਾ ਵਿੱਚ ਪੜ੍ਹਾਈ ਕੀਤੀ ਉਹ ਬੰਦੇ ਆ ਕੇ ਅਲਬਰਟਾ ਦੇ ਵਿੱਚ ਆਪਣਾ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਜਾਂ ਫਿਰ ਕੋਈ ਐਗਜ਼ਿਸਟਿੰਗ ਬਿਜ਼ਨਸ ਲਾਈਕ ਕੋਈ ਫਰੈਂਚਾਈਜ਼ੀ ਵਗੈਰਾ ਖਰੀਦਣਾ ਚਾਹੁੰਦੇ ਆ ਫਿਰ ਆਉਂਦੀ ਫੋਰਨ ਗ੍ਰੈਜੂਏਟ ਯਾਨੀ ਕਿ ਜਿਹੜੇ ਪੂਰੇ ਵਰਲਡ ਦੇ ਵਿੱਚ ਦੂਸਰੀ ਕੰਟਰੀਜ਼ ਵਿੱਚ ਗ੍ਰੈਜੂਏਟਸ ਬੈਠੇ ਨੇ ਕਿਤੇ ਹੋਰ ਪੜ੍ਹਾਈ ਕੀਤੀ ਲੈਟਸ ਸੇ ਇੰਡੀਆ ਵਿੱਚ ਕਿਸੇ ਨੇ ਆਪਣੀ ਡਿਗਰੀ ਕੰਪਲੀਟ ਕਰ ਲਿਆ ਐਂਡ ਉਹ ਇੱਥੇ ਆ ਕੇ ਬਿਜ਼ਨਸ ਸੈਟਅਪ ਕਰਨਾ ਚਾਹੁੰਦਾ ਇਹ ਸਟਰੀਮ ਉਹਦੇ ਲਈ ਆ ਐਂਡ ਫਿਰ ਆਉਂਦੇ ਰੂਰਲ ਐਂਟਰਪ੍ਰੈਨਰ ਜਿਹੜੀ ਕਿ ਕਿਸੇ ਰੂਰਲ ਕਮਿਊਨਿਟੀ ਵਿੱਚ ਜਾ ਕੇ ਬਿਜ਼ਨਸ ਸਟਾਰਟ ਕਰਨਾ ਚਾਹਵੇ ਜਾਂ ਫਿਰ ਐਗਜ਼ਿਸਟਿੰਗ ਬਿਜ਼ਨਸ ਬਾਏ ਕਰਨਾ ਚਾਹਵੇ ਵਿਚ ਮੀਨਸ ਕਿ ਉਹ ਉੱਥੇ ਜੌਬ ਓਪਰਚੁਨਿਟੀ ਕ੍ਰੀਏਟ ਕਰਨਾ ਚਾਹਵੇ ਫਿਰ ਆਉਂਦੀ ਇੱਕ ਫਾਰਮ ਸਟਰੀਮ ਇਹ ਵੀ ਨਵੀਂ ਸਟਰੀਮ ਆ ਜਿਹੜੀ ਕਿ ਪਹਿਲਾਂ ਇੱਥੇ ਨਹੀਂ ਹੁੰਦੀ ਸੀਗੀ ਅਤੇ ਇਹਦੇ ਵਿੱਚ ਹੈ ਕਿ ਵੀ ਜਿਹੜੇ ਬੰਦਾ ਇੱਥੇ ਆ ਕੇ ਫਾਰਮ ਐਸਟੈਬਲਿਸ਼ ਕਰਨਾ ਚਾਹੁੰਦਾ ਫਾਰਮ ਬਿਜ਼ਨਸ ਬਟ ਹਾਂ ਇਹ ਸਾਰੀ ਸਟਰੀਮ ਦੇ ਲਈ ਤੁਹਾਡੇ ਕੋਲ ਫਾਈਨੈਂਸ਼ੀਅਲ ਰਿਸੋਰਸਿਸ 100% ਹੋਣੇ ਚਾਹੀਦੇ ਆ ਐਂਡ ਨੌਲੇਜ ਜਾਂ ਫਿਰ ਕੁਆਲੀਫਿਕੇਸ਼ਨ ਹੋਣੀ ਚਾਹੀਦੀ ਕਿ ਤੁਸੀਂ ਆਪਣੇ ਆਪ ਨੂੰ ਐਲੀਜੀਬਲ ਪ੍ਰੂਵ ਕਰ ਸਕੋ ਕਿ ਇਹ ਬਿਜ਼ਨਸ ਚਲਾਉਣ ਦੇ ਲਈ ਮੈਂ ਐਲੀਜੀਬਲ ਹਾਂ ਅਤੇ ਬਸ ਆਹੀ ਇੱਕ ਵੀਡੀਓ ਸੀ ਮੇਰੀ ਜਿੱਥੇ ਮੈਂ ਕੁਇਕਲੀ ਤੁਹਾਨੂੰ ਹਰ ਇੱਕ ਸਟਰੀਮ ਬਾਰੇ ਦੱਸਣਾ ਚਾਹੁੰਦਾ ਸੀ ਤਾਂ ਕਿ ਤੁਹਾਨੂੰ ਅਵੇਅਰਨੈਸ ਮਿਲ ਜਾਏਗੀ 2022 ਦੇ ਵਿੱਚ ਅਲਬਰਟਾ ਕਿਹੜੀ ਸਟਰੀਮ ਆਫਰ ਕਰਦਾ ਐਂਡ ਕਿਹੜੀ ਸਟਰੀਮ ਵਿੱਚ ਤੁਸੀਂ ਕੁਆਲੀਫਾਈ ਕਰ ਸਕਦੇ ਹੋ ਜਾਂ ਫਿਰ ਤੁਹਾਡੇ ਲਈ ਵਧੀਆ ਰਹੇਗੀ ਅਤੇ ਅਗਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋ ਕਰ ਦਿਓ ਲਾਈਕ ਸ਼ੇਅਰ ਸਬਸਕ੍ਰਾਈਬ ਜੇ ਤੁਹਾਡਾ ਦਿਲ ਕਰੇ ਐਂਡ ਮਿਲਦੇ ਆ ਫਿਰ ਆਪਾਂ ਅਗਲੀ ਕਿਸੇ ਵੀਡੀਓ 'ਚ ਤਦ ਤੱਕ ਲਈ ਚੰਗਾ